ਸਤਿ ਸ਼੍ਰੀ ਅਕਾਲ ਜੀ, ਮੈਂ ਵਰਮਾ ਗਨ ਹਾਊਸ ਤੋਂ ਇੱਕ ਵਾਰ ਫਿਰ ਅੱਜ ਤੁਹਾਡੇ ਕੋਲ ਹਾਜ਼ਰ ਹੋਇਆ ਔਰ ਅੱਜ ਅਸੀਂ ਗੱਲ ਕਰਾਂਗੇ 3-2 ਬੋਰ ਪ੍ਰਹਾਰ ਰਿਵਾਲਵਰ ਦੀ। ਇਹ ਨਵੀਂ ਬੋਕਸਿੰਗ 32 ਬੋਰ ਦਾ ਜਿਹੜਾ ਪ੍ਰਹਾਰ ਰਿਵਾਲਵਰ ਹੈ ਉਹਦੀ ਨਵੀਂ ਬੋਕਸਿੰਗ ਇਹਨਾਂ ਨੇ ਦਿੱਤੀ ਹੈ ਔਰ ਇਹ ਹੈ 32 ਬੋਰ ਪ੍ਰਹਾਰ ਰਿਵਾਲਵਰ ਜਿਹੜਾ ਕਿ ਤੁਸੀਂ 2021 2 ਜਨਵਰੀ ਨੂੰ ਇਹ ਲਾਂਚ ਹੋਇਆ ਸੀਗਾ ਔਰ ਇਹ ਸਮਾਲ ਆਰਮਸ ਫੈਕਟਰੀ ਦੇ ਵਿੱਚ ਬਣਿਆ ਹੋਇਆ। ਇਹਦੀ ਫੈਕਟਰੀ ਜੋ ਕਹਿੰਦੀ ਹੈ ਕਿ ਇਹਦੀ 50 ਮੀਟਰ ਦੀ ਉਹਨਾਂ ਨੇ ਰੇਂਜ ਕਰਤੀ ਹੈ। ਜਿਸ ਤਰ੍ਹਾਂ ਫੀਲਡ ਦੇ ਵਿੱਚ ਨਿਸ਼ੰਕ ਲਾਂਚ ਹੋਇਆ ਸੀ ਪਿਛਲੇ ਸਾਲ, ਇਸ ਸਾਲ ਉਹਨਾਂ ਨੇ ਪ੍ਰਹਾਰ ਲਾਂਚ ਕੀਤਾ ਔਰ ਮੈਂ ਤੁਹਾਨੂੰ ਇਹਦੇ ਨਾਲ ਇਨਫੋਰਮ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਕਿ ਅੱਜ 20 ਅਪ੍ਰੈਲ ਨੂੰ ਇਹਦੇ ਪ੍ਰਾਈਜ਼ ਫੈਕਟਰੀ ਨੇ ਰਿਵਾਈਜ਼ ਕਰਤੇ ਹੈ। ਜੋ ਵੀ ਰੇਟ ਤੁਹਾਡੇ ਸ਼ਹਿਰ 'ਚ ਹੈ ਪਹਿਲੇ ਮਿਲਦਾ ਸੀ, ਅੱਜ ਇਹਦਾ 4600 ਰੁਪੀਜ਼ ਫੈਕਟਰੀ ਨੇ ਇਨਕਲੂਡ GST ਵਧਾ ਤਾ ਹੈ। ਮਤਲਬ ਜੋ ਵੀ ਰੇਟ ਤੋਂ ਤੁਸੀਂ ਪਹਿਲੇ ਖਰੀਦ ਰਹੇ ਸੀ ਤੁਹਾਨੂੰ ਅੱਜ ਤੋਂ ਇਹ 4600 ਰੁਪਏ ਤਕਰੀਬਨ 5000 ਰੁਪਏ ਇਹ ਮਹਿੰਗਾ ਮਿਲੇਗਾ ਮਾਰਕੀਟ 'ਚ, ਕਿਉਂਕਿ ਫੈਕਟਰੀ ਨੇ ਅੱਜ ਇਹਦੇ ਪ੍ਰਾਈਜ਼ ਰਿਵਾਈਜ਼ ਕਰਤੇ ਹੈ। 32 ਬੋਰ ਪ੍ਰਹਾਰ ਹੈ ਜੀ ਇਹ, ਜਿਸ ਤਰ੍ਹਾਂ ਫੈਕਟਰੀ 'ਚੋਂ ਬਣ ਕੇ ਆਉਂਦਾ ਇਹਦੇ ਵਿੱਚ ਵੂਡਨ ਗ੍ਰਿਪ ਵੀ ਆਉਂਦੀ ਹੈ ਔਰ ਇਹ ਪਲਾਸਟਿਕ ਗ੍ਰਿਪ ਦੇ ਨਾਲ ਹੈ। ਦੋਨਾਂ ਦਾ ਪ੍ਰਾਈਜ਼ ਸੇਮ ਹੈ। ਅੱਜ ਫੈਕਟਰੀ ਨੇ ਇਹਦਾ 4600 ਰੁਪਇਆ ਇਨਕਲੂਡ GST ਰੇਟ ਵਧਾ ਤੇ ਨੇ ਔਰ ਦੇਖਣ ਨੂੰ ਦੇਖੀਏ ਤਾਂ ਇਹਨੂੰ ਅੱਛਾ ਇੱਕ ਸੈਰਾ ਕੋਟ ਦੀ ਲੁੱਕ ਦਿੱਤੀ ਹੈ ਫੈਕਟਰੀ ਨੇ। ਮਤਲਬ ਅਸੀਂ ਕਹਿ ਸਕਦੇ ਹਾਂ ਕਿ ਵੀ ਹਾਂ ਇਹ ਇਹਨੂੰ ਮੋਡੀਫਿਕੇਸ਼ਨ ਵੀ ਕਰਾਉਣ ਦੀ ਮੇਰੇ ਅਕੋਰਡਿੰਗਲੀ, ਵੈਸੇ ਆਉਂਦੀ ਦੇ ਸਾਡੇ ਕੋਲ ਹੋਰ ਬੜੇ ਤਰ੍ਹਾਂ ਦੀ ਮੋਡੀਫਿਕੇਸ਼ਨ ਕਲਰਸ ਅਵੇਲੇਬਲ ਨੇ, ਪਰ ਮੇਰੇ ਅਕੋਰਡਿੰਗਲੀ ਤੁਹਾਨੂੰ ਕਰਾਉਣ ਦੀ ਜ਼ਰੂਰਤ ਨਹੀਂ ਹੈ। ਇਹ ਮੋਡੀਫਾਈਡ ਹੋਇਆ ਦਾ ਫੈਕਟਰੀ 'ਚੋਂ ਹੀ, ਇਹਦੀ ਬਸ ਗ੍ਰਿਪ ਜਿਹੜੀ ਆ ਤੁਸੀਂ ਉਹ ਵੁਡਨ ਕਰਵਾ ਲਓ ਅਤੇ ਇਹੀ ਮਤਲਬ ਬਹੁਤ ਹੀ ਅੱਛੀ ਪਿਆਰੀ ਲੁੱਕ ਦੇ ਵਿੱਚ ਹੈ। ਡਿਊਲ ਕਲਰ ਹੈ ਔਰ ਇਹਦੀ Mark IV ਵਰਗੀ ਸੇਮ ਲੁੱਕ ਹੈ, ਜਿਹੜਾ Mark IV ਫੀਲਡ ਸਮਾਲ ਆਰਮ ਫੈਕਟਰੀ ਦਾ Mark IV ਆਉਂਦਾ ਹੈ ਉਹਦੀ, ਅਤੇ ਇਹਦੀ ਲੁੱਕ ਵਾਈਜ਼ ਸੇਮ ਹੈ। ਬਸ ਇਹਦੀ ਉਹਨਾਂ ਨੇ ਫੈਕਟਰੀ ਨੇ ਰੇਂਜ ਵਧਾਤੀ ਹੈ ਔਰ ਯੂਜ਼ ਕਰਨ ਦੇ ਵਿੱਚ ਇਹਨੂੰ ਕਾਫੀ ਸੌਫਟ ਕਰਤਾ। ਜਿਹੜਾ ਤੁਸੀਂ ਪਹਿਲਾਂ Mark IV ਜਿੰਨਾ ਕੋਲ ਹੈਗਾ ਤੁਸੀਂ ਦੇਖਿਆ ਹੋਏਗਾ ਕਿ ਉਹਨੂੰ ਥੋੜ੍ਹਾ ਜਿਹਾ ਟਾਈਟ ਉਹ ਯੂਜ਼ ਹੁੰਦਾ ਸੀ, ਥੋੜ੍ਹੀ ਕੰਪਲੇਂਟ ਸੀ ਜਿਵੇਂ ਕੋਈ ਓਲਡ ਏਜ ਅਬਵ 50 ਤੋਂ ਜਿਹੜਾ ਅਬਵ 50% ਸਾਡੇ ਕੋਲ ਬਾਏ ਕਰਦਾ ਸੀ ਉਹਨਾਂ ਦੀ ਇਹੀ ਸੀ ਵੀ ਇਹ ਥੋੜ੍ਹਾ ਜਿਹਾ ਹਾਰਡ ਚੱਲਦਾ ਅਤੇ ਇਹਨੂੰ ਉਹਨਾਂ ਨੇ ਮਤਲਬ ਥੋੜ੍ਹਾ ਜਿਹਾ ਇੱਕ ਇਹਦੇ ਅੰਦਰ ਫੀਚਰ ਚੇਂਜ ਕਰਕੇ ਇਹਨੂੰ ਠੀਕ ਕੀਤਾ ਔਰ ਇਹਦੀ ਰੇਂਜ ਵਧਾਤੀ ਹੈ, ਜਿਹੜੀ ਕਿ ਬੇਸਿਕਲੀ ਲੋਕ ਫੀਲਡ ਗਨ ਦੇ ਨਿਸ਼ੰਕ ਲਾਂਚ ਹੋਣ ਤੋਂ ਬਾਅਦ ਲੋਕਾਂ ਦਾ ਜ਼ਿਆਦਾ ਮੈਕਸੀਮਮ ਰੁਝਾਨ ਜਿਹੜਾ ਸੀ ਅਟਰੈਕਟ ਉਹ ਨਿਸ਼ੰਕ ਦੇ ਉੱਪਰ ਹੋ ਗਿਆ ਸੀ ਔਰ ਜਦੋਂ ਤੋਂ ਇਹ ਲਾਂਚ ਕੀਤਾ ਵਾਪਿਸ ਸਮਾਲ ਆਰਮ ਫੈਕਟਰੀ ਨੇ ਆਪਣੀ ਮਾਰਕੀਟ 'ਚ ਦੁਬਾਰਾ ਸੇਮ ਪੋਜੀਸ਼ਨ, ਦੁਬਾਰਾ ਜਿੰਨੀ ਉਹਨਾਂ ਦੀ ਸੇਲ ਘਟੀ ਸੀ ਦੁਬਾਰਾ ਉਹਨਾਂ ਨੇ ਆਪਣੀ ਲੈਵਲ 'ਤੇ ਪਹੁੰਚ ਗਏ ਨੇ। ਕਿਉਂਕਿ ਨਿਸ਼ੰਕ ਦੀ ਗੱਲ ਕਰੀਏ ਤਾਂ ਉਹ ਸਾਨੂੰ ਫੈਕਟਰੀ 'ਚੋਂ ਕੋਈ 4-5 ਮੰਥ ਵੇਟਿੰਗ 'ਤੇ ਮਿਲਦਾ ਔਰ ਇਹ ਸਮਾਲ ਆਰਮ ਫੈਕਟਰੀ ਦਾ Mark IV ਸਾਨੂੰ ਹਰ ਟਾਈਮ ਅਵੇਲੇਬਲ ਸੀ, ਜਦੋਂ ਮਰਜ਼ੀ ਪੈਸੇ ਪਾਓ ਚੁੱਕ ਲਓ, ਪਰ ਇਹ ਵੀ ਹੁਣ ਫੈਕਟਰੀ 'ਚੋਂ 2-2.5 ਮਹੀਨੇ ਦੀ ਵੇਟਿੰਗ ਸ਼ੁਰੂ ਹੋ ਗਈ ਹੈ। ਉਹਦਾ ਰੀਜ਼ਨ ਇਹੀ ਹੈ ਕਿ ਡਿਮਾਂਡ ਵੱਧ ਗਈ ਹੈ, ਕਿਉਂਕਿ ਕਸਟਮਰ ਦੀ ਟਾਈਮ ਟੂ ਟਾਈਮ ਡਿਮਾਂਡ ਚੇਂਜ ਹੁੰਦੀ ਰਹਿੰਦੀ ਹੈ। ਮਾਰਕੀਟ ਅੱਜ ਦੀ ਤਰੀਕ 'ਚ ਜਿਹੜੀ ਰਿਵਾਲਵਰ ਹੈ ਪਿਸਟਲ ਹੈ ਉਹਦੀ 50 ਮੀਟਰ ਰੇਂਜ ਕਸਟਮਰ ਜਿਹੜਾ ਉਹ ਮੰਗਦਾ ਕਿ ਮੈਨੂੰ ਰਿਵਾਲਵਰ ਜਾਂ ਪਿਸਟਲ ਮੈਂ ਜਿਹੜਾ ਵੀ ਬਾਏ ਕਰਾਂ ਉਹਦੀ ਮਿਨੀਮਮ ਰੇਂਜ 50 ਮੀਟਰ ਹੋਏ, ਉਹਨੂੰ ਦੇਖਦਿਆਂ ਹੋਇਆਂ ਔਰ ਫੀਲਡ ਗਨ ਫੈਕਟਰੀ ਦਾ ਜਿਹੜਾ ਨਿਸ਼ੰਕ ਲਾਂਚ ਹੋਇਆ ਉਹਨੂੰ ਦੇਖਦੇ ਹੋਏ ਸਮਾਲ ਆਰਮ ਫੈਕਟਰੀ ਨੇ ਇਹਦੀ ਵੀ ਰੇਂਜ January 2 ਨੂੰ ਇਹ ਲਾਂਚ ਕੀਤਾ ਹੈ, 2 ਜਨਵਰੀ 2021 ਨੂੰ, ਅਤੇ ਇਹਦੀ ਵੀ ਰੇਂਜ 50 ਮੀਟਰ ਜੋ ਕੰਪਨੀ ਨੋਮ ਕਰਦੀ ਹੈ, ਅਸੀਂ ਚੈੱਕ ਨਹੀਂ ਕੀਤੀ ਰੇਂਜ, ਪਰ ਕੰਪਨੀ ਕਹਿੰਦੀ ਹੈ, ਫੈਕਟਰੀ ਕਹਿੰਦੀ ਹੈ ਆਰਡੀਨੈਂਸ ਦੀ ਕਿ ਇਹਦੀ 50 ਮੀਟਰ ਦੀ ਰੇਂਜ ਹੈ। ਬਾਕੀ ਇਹਦੇ ਨਾਲ ਇਹ ਬੋਕਸ ਆਉਂਦਾ ਜੀ, ਇਹ ਹੁਣ ਜਿਹੜਾ ਨਵਾਂ ਮਾਲ ਆ ਰਿਹਾ ਸਾਰੇ ਨਾਲ ਇਹੋ ਹੀ ਬੋਕਸ ਆ ਰਿਹਾ। ਇਹਦੇ ਅੰਦਰ ਇੱਕ ਤੁਸੀਂ
ਮੇਰੇ ਕੋਲ ਇਸ ਟਾਈਮ ਥੋੜ੍ਹਾ ਸਾਈਡ 'ਤੇ ਪਿਆ ਸਮਾਨ, ਇੱਕ ਕਲੀਨਿਕ ਰੋਡ ਆਉਂਦਾ, ਇੱਕ ਡੋਰੀ ਆਉਂਦੀ ਹੈ, ਇੱਕ ਬੁੱਕਲੈਟ ਆਉਂਦੀ ਹੈ, ਉਹਨੂੰ ਤੁਸੀਂ ਗਾਈਡ ਬੁੱਕ ਹੈ ਕਹਿ ਲੈਂਦੇ ਹੋ। ਵੈਸੇ ਨੋਰਮਲ ਫੀਚਰਸ ਤਾਂ ਸਾਰਿਆਂ ਨੂੰ ਪਤਾ ਹੀ ਹੁੰਦੇ ਨੇ, ਤੁਸੀਂ ਉਹਨੂੰ ਪੜ੍ਹ ਵੀ ਸਕਦੇ ਹੋ, ਉਹਦੇ ਵਿੱਚ ਇਹਦੇ ਨਵੇਂ ਸਾਰੇ ਫੀਚਰ ਲਿਖੇ ਹੋਏ ਨੇ। ਤੋ ਇਹਦੀ ਤੁਹਾਨੂੰ ਟੈਸਟਿੰਗ ਜਿਹੜੀ ਹੈ ਉਹ ਇੱਕ ਵਾਰੀ ਇਹ ਵੀ ਯੂਜ਼ ਕਰਕੇ ਅੱਜ ਦਿਖਾਵਾਂਗੇ।